Hello students, good afternoon. Good afternoon, ma'am. How are you all? Fine, ma'am. Okay. So आज ਆਪਾਂ writing the ideas discussion ਕਰਨ ਦੇ ਲਈ lecture start ਕਰਦੇ ਹਾਂ, ਠੀਕ ਹੈ? So ਜਿਹਦੇ ਵਿੱਚ ਕਿ particular statement ਮੈਂ ਤੁਹਾਨੂੰ ਦਊਂਗੀ and ਤੁਸੀਂ ਉਹਦੀ dissection part ਨੂੰ ਸਮਝ ਕੇ ਕੀ ਕਰਨਾ ਹੈ? Ideas ਦੇਣੇ ਆ ਮੈਨੂੰ, ਠੀਕ ਹੈ? Whether you are agree, whether you are disagree with the statement ਜਾਂ ਕੋਈ problem solution essay ਹੈ ਜਾਂ cause and solution essay ਹੈ, so ਤੁਸੀਂ ਮੈਨੂੰ ਆਪਦੇ ideas ਉਹਦੇ ਨਾਲ share ਕਰਨੇ ਆ, ਠੀਕ ਹੈ? Okay, got it? Yes, okay. ma'am. So your first task is about some people think that nowadays children have too much freedom. Do you agree or disagree? ਕੀ statement ਆ ਤੁਹਾਡੀ? ਮੈਨੂੰ statement ਸਮਝਾਓ ਪਹਿਲਾਂ. Rephrase your statement. Students ਨੂੰ freedom ਅੱਜਕੱਲ ਜ਼ਿਆਦਾ ਦਿੱਤੀ ਜਾਂਦੀ ਹੈ. ਅੱਜਕੱਲ students ਨੂੰ ਬਹੁਤ ਜ਼ਿਆਦਾ freedom ਹੈਗੀ ਆ, ਠੀਕ ਹੈ? So do you agree or disagree? Agree. You are agree? ਅੱਛਾ ਠੀਕ ਹੈ. ਤੁਸੀਂ ਕਿਉਂ ਸੋਚਦੇ ਹੋ ਕਿ ਬੱਚਿਆਂ ਨੂੰ ਅੱਜਕੱਲ ਜ਼ਿਆਦਾ freedom ਹੈ? ਕਿਉਂ ਬੱਚਿਆਂ ਨੂੰ ਜ਼ਿਆਦਾ freedom ਮਿਲ ਰਹੀ ਹੈ ਜਾਂ ਕਿਉਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ freedom? ਵਰਕਾਹਾਲਿਕ ਇੱਕ ਇੱਕ ਕਰਕੇ ਪੁਆਇੰਟਸ ਤੋਂ ਆਉਦੇ ਇੱਕ ਸਪੈਸੀਫਿਕ ਪੁਆਇੰਟ ਦੱਸੋ ਕੀ ਬਣਾਓਗੇ. Use the peer method. Point, explain, example and result. Workaholic schedule of parents. ਹੋਰ ਅੱਛਾ ਠੀਕ ਹੈ. ਕਿੱਦਾਂ ਐਕਸਪਲੇਨ ਕਰੋਗੇ ਫਿਰ ਇਹਨੂੰ? ਆਈਡੀਆ ਦੱਸੋ ਐਕਸਪਲੇਨ ਕਰਕੇ. ਇਹ ਵੀ ਇਨਫਲੇਸ਼ਨ ਰੇਟ ਵਧ ਰਿਹਾ ਹੈ ਤਾਂ ਉਹਦੇ ਕਰਕੇ ਕੰਮ ਕਰ ਰਹੇ ਆ ਆਪਣੀ ਬੇਸਿਕ ਰਿਕੁਆਇਰਮੈਂਟਸ ਪੂਰੀਆਂ ਕਰਨ ਵਾਸਤੇ ਤੇ ਇਸ ਕਰਕੇ ਉਹ ਆਪਦੇ ਬੱਚਿਆਂ ਨੂੰ ਖੁੱਲ੍ਹਾ ਛੱਡ ਦਿੰਦੇ ਮਤਲਬ ਉਹਨਾਂ ਦੀ ਹਾਂ ਪ੍ਰੋਪਰ ਉਹਨਾਂ ਨੂੰ ਮੋਨਿਟਰਾਈਜ਼ ਨਹੀਂ ਕਰ ਰਹੇ ਆਪਦੇ ਬੱਚਿਆਂ ਨੂੰ, ਜਿਹਦੇ ਕਰਕੇ ਪ੍ਰੋਬਲਮ ਆ ਰਹੀ ਹੈ, ਠੀਕ ਹੈ ਜੀ. ਹੋਰ ਨੈਕਸਟ ਪੁਆਇੰਟ, ਹੋਰ ਕੀ ਰੀਜ਼ਨ ਹੋ ਸਕਦਾ ਕਿ ਬੱਚਿਆਂ ਨੂੰ ਫਰੀडम ਜ਼ਿਆਦਾ ਮਿਲ ਰਹੀ ਆ? ਨਿਊਕਲੀਅਰ ਫੈਮਿਲੀ. ਯੈਸ ਆਫ ਕੋਰਸ. ਪਾਸਟ ਟਾਈਮ ਦੇ ਵਿੱਚ ਕੀ ਸੀਗਾ? ਜ਼ਿਆਦਾ ਜੁਆਇੰਟ ਫੈਮਿਲੀ ਸੀਗੀਆਂ, ਠੀਕ ਹੈ? ਸੋ ਹੁਣ ਕੀ ਹੋ ਰਹੀਆਂ? ਫੈਮਿਲੀਜ਼ ਸੈਪਰੇਟ ਹੋ ਗਈਆਂ, ਜੁਆਇੰਟ ਫੈਮਿਲੀ ਤੋਂ ਨਿਊਕਲੀਅਰ ਫੈਮਿਲੀ 'ਚ ਕਨਵਰਟ ਹੋ ਗਈਆਂ, ਠੀਕ ਹੈ? ਸੋ ਐਕਸਪਲੇਨ ਕਿੱਦਾਂ ਕੀਤਾ ਜਾਊਗਾ ਪੁਆਇੰਟ? ਉਹਦਾ ਕਰਕੇ ਕੀ ਰੀਜ਼ਨ ਹੈ? ਪੁਆਇੰਟ ਤਾਂ ਤੁਸੀਂ ਦੇਤਾ ਕਿ ਨਿਊਕਲੀਅਰ ਫੈਮਿਲੀਜ਼ ਜ਼ਿਆਦਾ ਹੋ ਰਹੀਆਂ, ਜੁਆਇੰਟ ਫੈਮਿਲੀਜ਼ ਟੁੱਟ ਰਹੀਆਂ ਨੇ. ਅੱਛਾ ਐਕਸਪਲੇਨ ਦੇ ਵਿੱਚ ਕੀ ਐਕਸਪਲੇਨੇਸ਼ਨ ਦਓਗੇ? ਐਕਸਪਲੇਨੇਸ਼ਨ ਤਾਂ ਕਿ ਆਪਣੀ ਜੌਬ ਓਪਰਚੁਨਿਟੀਜ਼ ਨੂੰ no. ਡੈਫੀਨੇਟਲੀ ਜੁਆਇੰਟ ਪੇਰੈਂਟਸ, ਜਦੋਂ ਜੁਆਇੰਟ ਫੈਮਿਲੀ ਦੀ ਗੱਲ ਆਊਗੀ ਤਾਂ ਉਹਦੇ 'ਚ ਗ੍ਰੈਂਡ ਪੇਰੈਂਟਸ ਵੀ ਤਾਂ ਹੋਣਗੇ, ਠੀਕ ਹੈ? ਸੋ ਹੁਣ ਕੀ ਹੈ? ਨਿਊਕਲੀਅਰ ਫੈਮਿਲੀ ਕਨਵਰਟ ਹੋ ਰਹੀ ਹੈ, ਠੀਕ ਹੈ ਨਾ, ਜੁਆਇੰਟ ਫੈਮਿਲੀ ਤੋਂ. ਤਾਂ ਡੈਫੀਨੇਟਲੀ ਉੱਥੇ ਕੀ ਹੈ ਪੁੱਤਰ ਜੀ? ਗ੍ਰੈਂਡ ਪੇਰੈਂਟਸ ਦੀ ਜਿਹੜੀ ਹੈਗੀ ਆ ਉਹ ਨਹੀਂ ਹੈਗੀ, ਠੀਕ ਹੈ ਨਾ? ਸੋ ਪਹਿਲਾਂ ਕੀ ਸੀ ਕਿ ਗ੍ਰੈਂਡ ਪੇਰੈਂਟਸ ਬੱਚਿਆਂ ਦੇ ਧਿਆਨ ਰੱਖਦੇ ਸੀ, ਗ੍ਰੈਂਡ ਚਿਲਡਰਨ 'ਤੇ ਫੋਕਸ ਕਰਦੇ ਸੀ. ਜੇਕਰ ਉਹਨਾਂ ਦੇ ਪੇਰੈਂਟਸ ਵਰਕਾਹਾਲਿਕ ਸੀ ਫਿਰ ਵੀ ਉਹ ਧਿਆਨ ਦਿੰਦੇ ਸੀ, ਬਟ ਹੁਣ ਅੱਜ ਕੱਲ੍ਹ ਉਹ ਧਿਆਨ ਨਹੀਂ ਦਿੱਤਾ ਜਾ ਰਿਹਾ. ਸੋ ਜਿਹਦਾ ਕਰਕੇ ਉਹ ਜ਼ਿਆਦਾ ਫਰੀडम ਦੇ ਵਿੱਚ ਚੱਲ ਜਾਂਦੇ ਆ, ਠੀਕ ਹੈ? ਹੋਰ ਐਕਸਟਰਾ ਐਨੀਥਿੰਗ ਐਲਸ? ਓਕੇ, ਇਹ ਤਾਂ ਹੋ ਗਏ ਐਗਰੀ ਵਾਲੇ ਪੁਆਇੰਟਸ. ਇਫ ਯੂ ਆਰ ਡਿਸਐਗਰੀ ਵਿਦ ਦ ਸਟੇਟਮੈਂਟ, ਜੇ ਤੁਸੀਂ ਇਹਦੇ ਨਾਲ ਡਿਸਐਗਰੀ ਹੋ ਰਹੇ ਹੋ ਕਿ ਨਹੀਂ ਫਰੀडम ਨਹੀਂ ਹੈਗੀ ਬੱਚਿਆਂ ਨੂੰ, ਸੋ ਉਹਦੇ 'ਚ ਕੀ ਕੀ ਪੁਆਇੰਟਸ ਆ ਸਕਦੇ ਆ? 2 ਪੁਆਇੰਟਸ. ਲਾਈਫ ਬਿਜ਼ੀ ਲਾਈਫ ਸਕੇਜੂਲ ਹੁੰਦਾ, ਉਹ ਜ਼ਿਆਦਾ ਟਾਈਮ ਸਕੂਲਸ 'ਚ ਸਪੈਂਡ ਕਰਦੇ ਆ, ਤਾਂ ਕਰਕੇ ਜੇ ਉਹ ਹਾਈ ਅਕੈਡਮਿਕ ਪ੍ਰੈਸ਼ਰ ਤੁਸੀਂ ਪੁਆਇੰਟ ਬਣਾ ਸਕਦੇ ਹੋ. ਹਾਂਜੀ, ਹਾਊ? ਸਟ੍ਰਿਕਟ ਪੇਰੈਂਟਸ. ਓਕੇ, ਕਿਵੇਂ? ਕੰਪੀਟੀਟਿਵ ਇਹਦਾ ਕਿਤੇ ਨਾ ਕਿਤੇ ਦਾ ਪੁਆਇੰਟ ਆ ਸਕਦਾ ਹੈ. ਜ਼ਿਆਦਾ ਕੰਪੀਟੀਸ਼ਨ ਹੈ, ਜ਼ਿਆਦਾ ਉਹਨਾਂ ਨੂੰ ਕੀ ਆ ਪੇਰੈਂਟਸ ਫੋਰਸ ਕਰਦੇ ਨੇ ਕਿ ਤੁਸੀਂ ਜ਼ਿਆਦਾ ਕੰਪੀਟੀਸ਼ਨ ਦੇ ਵਿੱਚ ਹੈ ਨਾ, ਬੈਂਡ ਸਕੋਰ ਜਾਂ ਕੁਝ ਵੀ ਤੁਹਾਡਾ ਹੈਗਾ ਅਕੈਡਮਿਕ ਸਕੋਰ ਜੋ ਵੀ ਹੈ ਉਹਨੂੰ ਕੀ ਕਰਨਾ ਹੈ? ਯੂ ਕੈਨ ਆਸਕ. ਮੈਮ ਬੈਡ ਕੰਪਨੀਜ਼ ਨਾਲ ਜੁਆਇਨ ਕਰ ਪੀਅਰ ਪ੍ਰੈਸ਼ਰ, ਇਨਫਲੂਐਂਸ ਆਫ ਪੀਅਰ ਪ੍ਰੈਸ਼ਰ, ਠੀਕ ਹੈ? ਹੋਰ ਹਾਊ? ਹਾਊ? ਮੈਮ ਪੇਰੈਂਟਸ ਜਦੋਂ ਮਤਲਬ ਜਾਂਦੇ ਨੇ ਕਿਤੇ ਵੀ ਜੌਬ ਵਗੈਰਾ ਕਰਦੇ ਨੇ ਤਾਂ ਮਤਲਬ ਜਿਹੜੇ ਗ੍ਰੈਂਡ ਪੇਰੈਂਟਸ ਰਹਿੰਦੇ ਧਿਆਨ ਰੱਖਦੇ ਬੱਚਿਆਂ ਦਾ. ਬਟ ਉਹ ਤਾਂ ਆਪਾਂ ਐਗਰੀ 'ਚ ਕਹਿਤਾ ਨਾ ਕਿ ਉਹ ਨਿਊਕਲੀਅਰ ਫੈਮਿਲੀ 'ਚ ਕਨਵਰਟ ਹੋ ਰਹੀਆਂ ਨੇ. ਫਿਰ ਹੋਰ ਕੀ ਆ ਸਕਦਾ ਪੁਆਇੰਟ ਇਹਦਾ ਡਿਸਐਗਰੀ ਦਾ? ਸਟੱਡੀ ਬਰਡਨ ਵੀ ਆ ਸਕਦਾ. ਉਹ ਤਾਂ ਆਲਰੇਡੀ ਹੋ ਗਿਆ ਬਟ ਅਕੈਡਮਿਕ ਪ੍ਰੈਸ਼ਰ ਇਜ਼ ਆਲਰੇਡੀ ਦ ਪੁਆਇੰਟ. ਯੈਸ, ਆਪਾਂ ਦੱਸਤਾ ਕਿ ਕੰਪੀਟੀਟਿਵ ਹੈ, ਜ਼ਿਆਦਾ ਅਕੈਡਮਿਕਲੀ ਪ੍ਰੈਸ਼ਰ ਕੀਤਾ ਜਾਂਦਾ. ਹਾਂ, ਉਹਨਾਂ ਕੋਲ ਫ੍ਰੀ ਟਾਈਮ ਨਹੀਂ ਹੈਗਾ ਹੈ ਨਾ, ਉਹ ਯੈਸ ਉਹ ਪੁਆਇੰਟ ਆ ਸਕਦਾ. ਓਕੇ, ਜੇ ਕੋਈ ਐਗਜ਼ਾਮਪਲ ਐਡ ਕਰਨੇ ਤਾਂ ਕੀ ਐਗਜ਼ਾਮਪਲ ਹੋ ਸਕਦੀ ਆ?
ਐਗਜ਼ੈਂਪਲੀਫਾਈ ਕਰੋ ਨਾ ਥੋੜਾ, ਉਹਨੂੰ ਐਗਜ਼ਾਮਪਲ ਵੀ ਐਡ ਕਰੋ ਵਿੱਚ ਥੋੜਾ ਉਹਦੇ ਨਾਲ। ਸਰਵੇ ਕੀਤਾ ਗਿਆ ਹੈਗਾ ਜੀ, ਵਿਚ ਰਿਵੀਲਡ ਦੈਟ ਕਿ ਜਿਹੜੇ ਬੱਚੇ ਬਾਹਰ ਰਹਿੰਦੇ ਨੇਗੇ ਉਹ ਮਿਸਯੂਜ਼ ਕਰਦੇ ਆ, ਬੈਡ ਕੰਪਨੀਜ਼ 'ਚ ਇੰਡਲਜ ਹੋ ਜਾਂਦੇ ਆ, ਟੌਕਸਿਕ ਸਬਸਟੈਂਸਿਸ ਕੰਜ਼ਿਊਮ ਕਰਦੇ ਆ, ਤਾਂ ਕਰਕੇ ਵੀ ਖੁੱਲ੍ਹ ਨਹੀਂ ਦਿੱਤੀ ਜਾਂਦੀ। ਓਕੇ, ਠੀਕ ਹੈ ਜੀ। ਸੋ ਕਨਕਲੂਜ਼ਨ, what could be the conclusion? Do you agree or disagree ਹੈ? ਡੈਫੀਨੇਟਲੀ 100% ਇੱਕ ਸਾਈਡ ਜਾ ਰਹੇ ਹਾਂ ਆਪਾਂ। ਸੋ ਉਹਦਾ ਕਨਕਲੂਜ਼ਨ ਕੀ, ਕਨਕਲੂਜ਼ਨ ਪਾਰਟ ਦੇ ਵਿੱਚ ਕਿਹੜੇ ਕਨੈਕਟਰ ਯੂਜ਼ ਹੋਣਗੇ ਐਂਡ ਕਿਵੇਂ ਤੁਸੀਂ ਉਹਨੂੰ ਰੀਸਟੇਟ ਕਰ ਸਕਦੇ ਹੋ? Although, okay, how? I reiterate that. In conclusion, I reiterate that. What you want to reiterate? If you are agree ਤਾਂ ਕੀ conclusion ਹੋਊਗਾ, and ਜੇ disagree ਹੋ ਤਾਂ ਕੀ conclusion ਹੋਊਗਾ? conclusion basically ਆਪਾਂ ਕਿਸ ਚੀਜ਼ ਤੇ ਕਰਦੇ ਹੁੰਦੇ ਆ, conclude ਕਰਨ ਦੇ ਲਈ ਦੋ ਕੋਈ ਵੀ ਸਟ੍ਰਾਈਕਿੰਗ ਆਈਡੀਆਜ਼ ਜੋ ਆਪਾਂ ਮੇਨ ਆਈਡੀਆ ਬਣਾਇਆ ਉਹਨਾਂ ਨੂੰ ਹੀ ਆਪਾਂ ਉਹਦੇ 'ਚ ਰੀਫਰੇਜ਼ ਕਰਦੇ ਹੁੰਦੇ ਹਾਂ। ਸੋ ਡੈਫੀਨੇਟਲੀ ਜੇ ਐਗਰੀ ਹੋ ਤਾਂ ਉਹਦੇ 'ਚ ਕਿਹੜੇ ਕਿਹੜੇ ਪੁਆਇੰਟ ਆਉਣਗੇ ਕਨਕਲੂਜਨ ਦੇ ਵਿੱਚ? ਉਹਨਾਂ ਨੂੰ ਖੁੱਲ੍ਹ ਤਾਂ ਦਿੱਤੀ ਜਾਂਦੀ ਆ। ਵਰਕਾਹਾਲਿਕ ਪੇਰੈਂਟਸ ਇੱਕ ਤਾਂ ਉਹਦਾ ਮੇਨ ਰੀਜ਼ਨ ਹੈ, ਤੇ ਸੈਕੰਡ ਵਨ ਇਜ਼ ਨੈਗੇਟਿਵ ਇਨਫਲੂਐਂਸ ਆਫ ਪੀਅਰ ਔਰ ਨਿਊਕਲੀਅਰ ਫੈਮਿਲੀ। ਠੀਕ ਹੈ, ਜੇ ਡਿਸਐਗਰੀ ਹੋ ਰਹੇ ਹੋ ਤਾਂ ਕੀ ਪੁਆਇੰਟਸ ਆ ਸਕਦੇ ਨੇ ਯੁਵਰਾਜ? ਬੈਡ ਕੰਪਨੀਜ਼, bad companies, this is not for the disagree. disagree, academic pressure, ठीक है। और एक पॉइंट और सी परमिंदर, academic pressure, parents ਵਾਲਾ strict parents, yes, this could be the point है। ठीक है, so all in all समझ लग गई कितना आइडियाज ਨੂੰ एक्सप्लेन करना की आइडियाज हो सकते हैं। ओके, so the next topic जो आप डिस्कस करांगे that is related to a positive or a negative development। okay, so nowadays sport is becoming a business। आजकल ਜਿਹੜਾ business है वो sport business बन चुका है, and more professionals and big companies are getting involved in sporting events। So do you think this is a positive or a negative development? The statement, key statement है। Sorry, the statement is nowadays sport is becoming a business, and more professionals and big companies are getting involved in sporting events। So this is the statement। ਅੱਜ ਕੱਲ੍ਹ ਸਪੋਰਟਸ ਬਿਜ਼ਨਸ ਬਣ ਚੁੱਕਿਆ ਜੀ, ਤੇ ਜ਼ਿਆਦਾ ਤੋਂ ਜ਼ਿਆਦਾ ਕੰਪਨੀਜ਼ ਇਹਦੇ ਵਿੱਚ ਹਿੱਸਾ ਲੈਂਦੇ ਨੇ। ਹਾਂਜੀ, ਸੋ ਕੀ ਇਹ ਇੱਕ ਪੋਜ਼ਿਟਿਵ ਡਿਵੈਲਪਮੈਂਟ ਹੈ ਜਾਂ ਫਿਰ ਇਹ ਇੱਕ ਨੈਗੇਟਿਵ ਡਿਵੈਲਪਮੈਂਟ ਹੈ? ਪੋਜ਼ਿਟਿਵ ਡਿਵੈਲਪਮੈਂਟ ਹੈ। ਪੋਜ਼ਿਟਿਵ। ਜੇ ਤੁਸੀਂ ਇਹਨੂੰ ਰੀਫਰੇਜ਼ ਕਰਨਾ ਚਾਹੋਗੇ ਤਾਂ ਤੁਸੀਂ ਰੀਫਰੇਜ਼ ਕਿੱਦਾਂ ਕਰੋਗੇ? ਓਕੇ, ਪਹਿਲਾਂ ਮੈਨੂੰ ਇਹ ਦੱਸੋ ਕਿ ਇੰਟਰੋਡਕਸ਼ਨ ਦੇ ਵਿੱਚ ਕਿੰਨੇ ਸੈਂਟੈਂਸਸ ਹੋ ਸਕਦੇ ਨੇ? ਫॉर ਔਰ 2 sentences, one is here paraphrasing the background statement and the second one is thesis statement, means the dissection part of your question statement। okay, so ਦੱਸੋ ਜੀ ਹੁਣ ਇਹਨੂੰ ਆਪਾਂ ਕਿੱਦਾਂ ਲਿਖ ਸਕਦੇ ਹਾਂ? ਪੈਰਾਫਰੇਜ਼ਿੰਗ ਕਿੱਦਾਂ ਕੀਤੀ ਜਾ ਸਕਦੀ ਹੈ? ਪੈਰਾਫਰੇਜ਼ ਕਰਨ ਲਈ ਆਪਾਂ ਕਿਹੜੀ ਚੀਜ਼ ਯੂਜ਼ ਕਰਦੇ ਇੰਟਰੋਡਕਸ਼ਨ ਦੇ ਵਿੱਚ? you can use yes active to passive, passive to active, or generate form or question, whether or not statement। okay, so ਇਹਦੇ ਚ ਕਿੱਦਾਂ ਕਰੋਗੇ ਤੁਸੀਂ? tell me, paraphrasing ਕਿੱਦਾਂ ਕੀਤੀ ਜਾ ਸਕਦੀ ਹੈ? anyone in the class? ਪ੍ਰਭਜੋਤ? ਕਿਹੜੀ ਚੀਜ਼ ਯੂਜ਼ ਕਰਦੇ ਆ ਪੈਰਾਫਰੇਜ਼ ਕਰਨ ਦੇ ਲਈ? ਵੋਕੈਬਲਰੀ, ਸਿਨੋਨਿਮਸ ਔਰ ਸੈਂਟੈਂਸ ਫਾਰਮੇਸ਼ਨ, ਵੈਦਰ ਉਹ ਆਪਾਂ ਉਹਨੂੰ ਪੈਸਿਵ ਦੇ ਵਿੱਚ ਬਣਾ ਰਹੇ ਹਾਂ ਜਾਂ ਐਕਟਿਵ ਦੇ ਵਿੱਚ ਬਣਾ ਰਹੇ ਹਾਂ। ਠੀਕ ਹੈ ਜੀ, ਥੀਸਿਸ ਲਾਈਨ ਕੀ ਆਊਗੀ? in my opinion it is a highly positive development। okay, ਜੇ ਤੁਸੀਂ ਪੋਜ਼ਿਟਿਵ ਕਹਿ ਰਹੇ ਹੋ ਤਾਂ ਪੋਜ਼ਿਟਿਵ ਡਿਵੈਲਪਮੈਂਟ, ਜੇ ਤੁਸੀਂ ਕਹਿ ਰਹੇ ਹੋ ਕਿ ਇਹ ਨੈਗੇਟਿਵ ਆ ਤਾਂ ਯੂ ਕੈਨ ਆਸਕ ਇਟ ਐਜ਼ ਨੈਗੇਟਿਵ ਡਿਵੈਲਪਮੈਂਟ। ਓਕੇ, ਕਿਹੜੀ ਕਿਹੜੀ ਪੁਆਇੰਟਸ ਆ ਸਕਦੇ ਆ? ਪੁਆਇੰਟਸ ਫॉर ਪੈਰਾਗ੍ਰਾਫ 1, BB and BB2। ਬਿਕੋਜ਼ ਬਿਗ ਕੰਪਨੀਜ਼ ਇਨਵੋਲਵ ਹੋਣਗੀਆਂ ਜੀ,
ਤਾਂ ਕਰਕੇ ਉਹਨੂੰ ਉਤਲੇ ਲੈਵਲ ਤੱਕ ਲਿਜਾਇਆ ਜਾ ਸਕਦਾ ਹੈ ਤੇ ਹੋਰਾਂ ਲੋਕਾਂ ਨੂੰ ਵੀ ਮੌਕਾ ਮਿਲੂਗਾ। ਤੇ ਬਾਕੀ ਆਪਣੇ ਜਿਹੜੇ ਪਲੇਅਰਸ ਹੁੰਦੇ ਆ ਉਹ ਕੰਪਨੀਜ਼ ਉਹਨਾਂ ਤੇ ਪੈਸਾ ਲਾਉਂਦੀਆਂ ਨੇਗੀਆਂ ਤੇ ਜਿਹਦੇ ਕਰਕੇ ਵੀ ਉਹਨਾਂ ਨੂੰ ਥੋੜ੍ਹੀ ਫਾਈਨੈਂਸ਼ੀਅਲੀ ਹੈਲਪ ਹੋ ਜਾਂਦੀ ਆ ਤੇ ਉਹ ਆਪਦੀ ਵਧੀਆ ਜ਼ਿੰਦਗੀ ਬਤੀਤ ਕਰ ਸਕਦੇ। ਓਕੇ, ਐਨੀਥਿੰਗ ਐਲਸ? ਜਿਹੜੇ ਸਪੋਰਟਸ ਇੰਟਰਸਟਡ ਹੈਗੇ ਪੀਪਲ ਉਹਨਾਂ ਨੂੰ ਹੋਰ ਅੱਗੇ ਵਧਣ ਦੀ ਓਪਰਚੁਨਿਟੀਜ਼ ਮਿਲ ਸਕਦੀਆਂ ਨੇ, ਪੇਰੈਂਟਸ ਹੋਰ ਸਪੋਰਟ ਕਰ ਸਕਦੇ ਆ ਸਪੋਰਟਸ ਰਿਲੇਟਡ। ਐਨ ਐਗਜ਼ਾਮਪਲ? One survey was conducted. Why? Survey was conducted by Sports department, which revealed that which players get funds by financial support from the government. Legal bodies or government. They highly grow in their field. Moreover, कुछ और point? Prabjot, any idea? Aman? तो फिर actually the question is that sport is becoming a business ਧੰਦਾ ਹੋ ਗਿਆ, ਠੀਕ ਹੈ, sport, and more professional and big companies are already involved in these events. ਵੱਡੇ ਜਿਹੜੀਆਂ companies ਨੇ ਉਹ involve ਹੋ ਰਹੀਆਂ ਨੇ। ਪੋਜ਼ਿਟਿਵ ਹੈ ਕਿ ਨੈਗੇਟਿਵ ਹੈ? ਤੁਸੀਂ ਇਹ ਕਹਿ ਰਹੇ ਹੋ ਕਿ ਉਹ ਪੋਜ਼ਿਟਿਵ ਹੈ, ਠੀਕ ਹੈ, ਉਹਦੇ ਚ ਕਿਹੜੇ ਪੁਆਇੰਟ ਦਿੱਤੇ ਆ? ਸਪੀਕ ਅਪ। ਖਿਡਾਰੀ ਅੱਗੇ ਤੱਕ ਜਾਣਗੇ, ਹਾਂ, ਅੱਗੇ ਤੱਕ ਜਾ ਸਕਦੇ ਆ। ਮੋਰਓਵਰ ਉਹਦੇ ਨਾਲ ਬਿਜ਼ਨਸ ਨੂੰ ਕੀ ਪ੍ਰੋਫਿਟ ਹੋ ਰਿਹਾ ਹੈ? ਬਿਜ਼ਨਸ ਨੂੰ ਕੀ, ਬਿਜ਼ਨਸ ਪਰਸਪੈਕਟਿਵ ਤੋਂ ਸੋਚੋ ਥੋੜਾ, ਉਹਦੇ ਨਾਲ ਕੀ ਪ੍ਰੋਫਿਟ ਹੋ ਰਿਹਾ ਬਿਜ਼ਨਸ ਨੂੰ? ਇਨਵੈਸਟਮੈਂਟ ਜ਼ਿਆਦਾ ਹੋਊਗੀ। ਜੇਕਰ ਤੁਸੀਂ ਵਰਲਡ ਕੱਪ ਦੇਖਦੇ ਹੋ, ਵਰਲਡ ਕੱਪ ਤੇ ਕੁਝ ਕਿਹੜੀਆਂ ਹੈਗੀਆਂ ਨੇ ਕੰਪਨੀਜ਼, ਉਹ ਕੀ ਕਰਦੀਆਂ ਨੇ? ਇਨਵੈਸਟਮੈਂਟ ਕਰਦੀਆਂ ਨੇ। ਤੁਸੀਂ ਦੇਖਿਆ ਜਦੋਂ ਉਹਦੇ 'ਚ ਐਡ ਆਉਂਦੀ ਹੁੰਦੀ, ਉਹਦੇ 'ਚ ਕੁਛ ਕੰਪਨੀਜ਼ ਦੀ ਐਡ ਦਿਖਾਈ ਜਾਂਦੀ ਹੈ, ਨੇਮ ਕੀਤਾ। ਓਕੇ, ਸੋ ਜੇਕਰ ਉਹ ਜੋ ਇੱਕ ਪਰਟੀਕੂਲਰ ਕੰਪਨੀ ਹੈ ਜਿਹੜੀ ਉਹ ਇਨਵੈਸਟਮੈਂਟ ਕਰ ਰਹੀ ਆ ਇੱਕ ਟੀਮ ਤੇ, ਇੱਕ ਪਲੇਅਰ ਤੇ, ਠੀਕ ਹੈ ਨਾ, ਉਹਦੇ ਨਾਲ ਕੀ ਬੈਨੀਫਿਟ ਹੋ ਸਕਦਾ? ਬਿਜ਼ਨਸ ਪਰਸਪੈਕਟਿਵ ਤੋਂ ਥੋੜਾ ਇੱਕ ਪੁਆਇੰਟ ਸੋਚ ਕੇ ਦੇਖੋ। ਪੈਸਟਲ ਮੈਥਡ ਨੂੰ ਇੰਪਲੀਮੈਂਟ ਕਰੋ। ਆਫ ਕੋਰਸ ਜੇਕਰ ਉਹ ਵਿਨ ਕਰਨਗੇ ਜਾਂ ਫਿਰ ਉਹ ਕੀ ਕਰਨਗੇ ਤਾਂ ਉਹਨਾਂ ਦਾ ਕੀ ਹੋ ਸਕਦਾ? ਪ੍ਰੋਫਿਟ ਹੋਊਗਾ ਬਿਜ਼ਨਸ ਦਾ। ਬਿਜ਼ਨਸ ਜਿਹੜੇ ਬਿਜ਼ਨਸ ਪਰਸਨ ਹੋਣਗੇ, ਪ੍ਰੋਫਿਟ ਹੋ ਸਕਦਾ ਉਹਨਾਂ ਨੂੰ। ਬਾਕੀ ਫ੍ਰੀ ਚ ਐਡਵਰਟਾਈਜ਼ਮੈਂਟ ਹੋਊਗੀ। ਬਿਜ਼ਨਸ ਪਰਸਪੈਕਟਿਵ ਤੋਂ ਵੀ ਸੋਚੋ ਨਾ, ਨਾਟ ਫॉर ਇੰਡੀਵਿਜੂਅਲ ਓਨਲੀ, ਕਿਉਂਕਿ ਬਿਗ ਕੰਪਨੀਜ਼ ਇਨਵੋਲਵ ਹੋ ਰਹੀਆਂ ਨੇ। ਹਾਂ, ਨੇਮ ਐਂਡ ਫੇਮ ਅਰਨ ਕਰ ਸਕਦੇ ਆ, ਪ੍ਰੋਫਿਟੇਬਲ ਹੋ ਸਕਦੀ ਆ ਉਹ ਚੀਜ਼। ਜੇ ਇਨਵੈਸਟਮੈਂਟ ਕਰਨਗੇ ਤਾਂ ਪ੍ਰੋਫਿਟ ਦਊਗੀ ਉਹਨਾਂ ਨੂੰ, ਠੀਕ ਹੈ ਨਾ। ਸੋ ਥੋੜਾ ਸੋਚਿਆ ਕਰੋ, ਥੋੜਾ ਆਪਦੀ ਮਾਈਂਡ ਮੈਪਿੰਗ ਨੂੰ ਕਰਿਆ ਕਰੋ। ਬ੍ਰੇਨਸਟੋਰਮ ਦੇ ਨਾਲ ਨਾਲ ਮਾਈਂਡ ਮੈਪਿੰਗ ਵੀ ਯੂਜ਼ ਕਰਿਆ ਕਰੋ। ਬ੍ਰੇਨ ਦੇ ਵਿੱਚ ਉਹ ਚੀਜ਼ ਨੂੰ, ਇਮੇਜ ਨੂੰ ਉਹ ਕਰਿਆ ਕਰੋ, ਬਣਾ ਕੇ ਦੇਖਿਆ ਕਰੋ, ਠੀਕ ਹੈ ਜੀ। ਸੋ ਕਨਕਲੂਜਨ, it is a positive development because main point लिखते ही ਕਿਹੜੇ ਮੇਨ ਪੁਆਇੰਟ ਲਿਖਤੇ? फंड्स वगैरह डिस्कस कीते ही, ठीक है, इन्वेस्टमेंट ही, एडवर्टाइजमेंट, दैट्स इट।